ਸਤਿ ਸ਼੍ਰੀ ਅਕਾਲ ਦੋਸਤੋ, ਵਿਆਹ ਕਰਵਾਉਣ ਤੋਂ ਪਹਿਲਾਂ ਇਸ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਦੇਖ ਲਵੋ, ਕਿਉਂਕਿ ਜੇਕਰ ਐਸਾ ਕੰਮ ਤੁਹਾਡੇ ਨਾਲ ਵੀ ਹੋ ਗਿਆ ਤਾਂ ਤੁਸੀਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੋਗੇ। ਬਾਗੋਪੁਰਾ ਪਿੰਡ ਵਿੱਚ ਰਹਿਣ ਵਾਲੀ ਇੱਕ ਲੜਕੀ ਪਿੰਦਰਜੀਤ ਕੌਰ ਦਾ ਵਿਆਹ ਉਸਦੀ ਹਾਂ ਹੋਣ ਕਰਕੇ ਹੀ ਨਜ਼ਦੀਕੀ ਵਸਨੀਕ ਮੁੰਡੇ ਨਾਲ ਤੈਅ ਕਰ ਦਿੱਤਾ ਗਿਆ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ, ਪਰ ਵਿਆਹ ਤੋਂ 3 ਦਿਨ ਪਹਿਲਾਂ ਹੀ ਇੱਕ ਐਸਾ ਕੰਮ ਹੋ ਗਿਆ ਜਿਸ ਨਾਲ ਸਾਰੇ ਹੀ ਪਿੰਡ ਵਿੱਚ ਖੌਫ ਦਾ ਮਾਹੌਲ ਬਣ ਗਿਆ ਅਤੇ ਮਾਮਲਾ ਪੁਲਿਸ ਕੋਲ ਪਹੁੰਚ ਗਿਆ। ਵਿਆਹ ਦੀਆਂ ਤਿਆਰੀਆਂ ਜਦੋਂ ਘਰ ਵਿੱਚ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ ਤਾਂ 3 ਦਿਨ ਪਹਿਲਾਂ ਰਾਤ ਦੇ 8:30 ਵਜੇ ਦੇ ਕਰੀਬ ਇੱਕ ਬਲੈਰੋ ਗੱਡੀ ਕੁੜੀ ਦੇ ਘਰ ਦੇ ਬਾਹਰ ਆ ਕੇ ਖੜ੍ਹੀ ਹੋ ਗਈ। ਉਸ ਸਮੇਂ ਕੁੜੀ ਆਪਣੇ ਘਰ ਦੇ ਵਿਹੜੇ ਵਿੱਚ ਕਿਸੇ ਨਾਲ ਫੋਨ 'ਤੇ ਗੱਲਬਾਤ ਕਰ ਰਹੀ ਸੀ। ਉਸ ਗੱਡੀ ਵਿੱਚੋਂ 3 ਅਣਪਛਾਤੇ ਨੌਜਵਾਨ ਨਿਕਲੇ ਜਿਨ੍ਹਾਂ ਨੇ ਮੂੰਹ 'ਤੇ ਨਕਾਬ ਪਾਇਆ ਹੋਇਆ ਸੀ। ਉਹਨਾਂ ਨੇ ਪਿੰਦਰ ਨੂੰ ਉਸਦੇ ਘਰ ਦੇ ਵਿਹੜੇ ਵਿੱਚੋਂ ਹੀ ਚੁੱਕ ਲਿਆ ਅਤੇ ਗੱਡੀ ਵਿੱਚ ਪਾ ਕੇ ਉੱਥੋਂ ਫਰਾਰ ਹੋ ਗਏ। ਜਿੰਨੇ ਚਿਰ ਨੂੰ ਪਿੰਦਰ ਦੇ ਘਰ ਵਾਲੇ ਬਾਹਰ ਆ ਕੇ ਉਸਨੂੰ ਛੁਡਵਾਉਂਦੇ, ਉਨੇ ਸਮੇਂ ਨੂੰ ਉਹ ਮੁੰਡੇ ਪਿੰਦਰ ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਗਏ ਸਨ। ਹਰ ਪਾਸੇ ਰੌਲਾ ਪੈ ਗਿਆ ਕਿ ਲੜਕੀ ਨੂੰ ਕੋਈ ਚੁੱਕ ਕੇ ਲੈ ਗਿਆ ਹੈ। ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਪਰ ਰਾਤ ਦੇ ਹਨੇਰੇ ਅਤੇ ਧੁੰਦ ਵਿੱਚ ਉਹ ਮੁੰਡੇ ਪਿੰਦਰ ਨੂੰ ਲੈ ਕੇ ਕਿੱਥੇ ਗਾਇਬ ਹੋ ਗਏ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਫਿਰ ਕੁੜੀ ਦੇ ਘਰ ਵਾਲਿਆਂ ਨੇ ਪੁਲਿਸ ਥਾਣੇ ਜਾ ਕੇ ਇਤਲਾਹ ਦਿੱਤੀ, ਜਿਸ ਨਾਲ ਪੁਲਿਸ ਵੀ ਹਰਕਤ ਵਿੱਚ ਆ ਗਈ ਅਤੇ ਸਾਰੀ ਰਾਤ ਗਸ਼ਤ ਕਰਦੀ ਰਹੀ ਅਤੇ ਕੁੜੀ ਨੂੰ ਲੱਭਦੀ ਰਹੀ, ਪਰ ਕੁੜੀ ਨਹੀਂ ਲੱਭੀ। ਪੁਲਿਸ ਵਾਲਿਆਂ ਨੇ ਵੀ ਆਸਵਾਸਨ ਦਿਖਾਇਆ ਕੁੜੀ ਦੇ ਘਰ ਵਾਲਿਆਂ ਨੂੰ ਕਿ ਅਸੀਂ ਪਿੰਦਰ ਨੂੰ ਜਲਦੀ ਹੀ ਲੱਭ ਕੇ ਤੁਹਾਡੇ ਹਵਾਲੇ ਕਰ ਦੇਵਾਂਗੇ, ਪਰ ਮਾਂ ਪਿਓ ਨੂੰ ਕਿੱਥੇ ਚੈਨ ਆਉਂਦਾ ਹੈ। ਉਹ ਰਾਤ ਆਪਣੇ ਘਰ ਆ ਗਏ ਤਾਂ ਸਵੇਰੇ ਜਦੋਂ 6:30 ਵਜੇ ਤਾਂ ਉਹਨਾਂ ਦੇਖਿਆ ਕਿ ਪਿੰਦਰ ਪਿੰਡ ਵਾਲੇ ਵੱਡੇ ਮੋੜ ਤੋਂ ਆਪਣੇ ਘਰ ਨੂੰ ਤੁਰੀ ਆ ਰਹੀ ਹੈ ਅਤੇ ਉਸਦੀ ਹਾਲਤ ਦੇਖਣ ਤਰਸਣਯੋਗ ਸੀ। ਪਿੰਦਰ ਨੂੰ ਵਾਪਸ ਆਉਂਦਾ ਦੇਖ ਕੇ ਉਹਨਾਂ ਉਸਦੇ ਘਰ ਵਾਲਿਆਂ ਨੂੰ ਬਹੁਤ ਖੁਸ਼ੀ ਹੋਈ ਅਤੇ ਉਹਨਾਂ ਨੇ ਉਸਨੂੰ ਘਰ ਆ ਕੇ ਬਿਠਾਇਆ ਅਤੇ ਚਾਹ ਪਾਣੀ ਵੀ ਪਿਆਇਆ ਪਹਿਲਾਂ। ਉਸ ਤੋਂ ਬਾਅਦ ਪਿੰਦਰ ਨੂੰ ਸਭ ਤੋਂ ਪਹਿਲਾਂ ਥਾਣੇ ਲਿਜਾਇਆ ਗਿਆ ਤਾਂ ਕਿ ਉੱਥੇ ਜੇ ਪੁੱਛਗਿੱਛ ਹੋ ਸਕੇ ਕਿ ਉਹ ਮੁੰਡੇ ਕੌਣ ਸਨ ਜੋ ਪਿੰਦਰ ਨੂੰ ਚੁੱਕ ਕੇ ਲੈ ਗਏ ਸਨ। ਪੁਲਿਸ ਵਾਲਿਆਂ ਨੇ ਜਦੋਂ ਪਿੰਦਰ ਤੋਂ ਪੁੱਛਿਆ ਤਾਂ ਪਿੰਦਰ ਨੇ ਸਾਰੀ ਗੱਲ ਦੱਸੀ ਕਿ ਮੈਂ ਉਹਨਾਂ ਨੂੰ ਨਹੀਂ ਜਾਣਦੀ, ਉਹਨਾਂ ਨੇ ਮੂੰਹ 'ਤੇ ਨਕਾਬ ਪਾਏ ਹੋਏ ਸਨ ਅਤੇ ਮੈਨੂੰ ਇਸ ਤਰ੍ਹਾਂ ਹੀ ਗੱਡੀ ਵਿੱਚ ਪਾ ਕੇ ਲੈ ਗਏ। ਲੱਖ ਯਾਦ ਕਰਨ 'ਤੇ ਵੀ ਪਿੰਦਰ ਨੂੰ ਇਹ ਵੀ ਯਾਦ ਨਹੀਂ ਸੀ ਆ ਰਿਹਾ ਕਿ ਕਿਸ ਜਗ੍ਹਾ 'ਤੇ ਉਸਨੂੰ ਲੈ ਕੇ ਗਏ ਸਨ ਤਾਂ ਕਿ ਪੁਲਿਸ ਵਾਲੇ ਉਸ ਜਗ੍ਹਾ ਨੂੰ ਹੀ ਤਫਤੀਸ਼ ਕਰ ਸਕਣ ਤਾਂ ਕਿ ਦੋਸ਼ੀਆਂ ਦਾ ਪਤਾ ਲੱਗ ਸਕੇ। ਪਰ ਪਿੰਦਰ ਨੂੰ ਕੁਝ ਵੀ ਨਹੀਂ ਸੀ ਪਤਾ ਕਿ ਉਹ ਕੌਣ ਸਨ ਅਤੇ ਮੈਨੂੰ ਕਿੱਥੇ ਲੈ ਕੇ ਗਏ ਸਨ। ਉਸਨੇ ਇਹ ਵੀ ਦੱਸਿਆ ਕਿ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਕੀਤਾ। ਇੰਨੀ ਗੱਲ ਕਰਦੇ ਹੋਏ ਰੋ ਪਈ ਜਿਸ ਕਰਕੇ ਉਸਦੇ ਘਰ ਵਾਲੇ ਉਸਨੂੰ ਵਾਪਸ ਆਪਣੇ ਘਰ ਵਾਪਸ ਲੈ ਆਏ। ਇਹ ਸਾਰੀ ਗੱਲ ਸਾਰੇ ਪਿੰਡ ਵਿੱਚ ਉੱਡ ਗਈ ਅਤੇ ਮੁੰਡੇ ਵਾਲਿਆਂ ਦੇ ਘਰ ਵੀ ਪਹੁੰਚ ਗਈ ਜਿਸ ਨੇ ਪਿੰਦਰ ਨਾਲ ਵਿਆਹ ਕਰਵਾਉਣਾ ਸੀ। ਪਿੰਦਰ ਦੇ ਸਹੁਰਾ ਪਰਿਵਾਰ ਨੇ ਵਿਆਹ ਕਰਨ ਤੋਂ ਨਾਂਹ ਕਰ ਦਿੱਤੀ ਕਿ ਅਸੀਂ ਹੁਣ ਇਸ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ ਹੈ ਕਿਉਂਕਿ ਇਹ ਤਾਂ 1 ਰਾਤ ਪਹਿਲਾਂ ਹੀ ਅਗਵਾਹ ਹੋ ਗਈ ਹੈ। ਜਿਸ ਮੁੰਡੇ ਨਾਲ ਪਿੰਦਰ ਦਾ ਵਿਆਹ ਹੋਣ ਜਾ ਰਿਹਾ ਸੀ ਫਿਰ ਉਸਨੇ ਸਟੈਂਡ ਲੈਂਦੇ ਕਿਹਾ ਕਿ ਨਹੀਂ, ਮੈਂ ਇਸੇ ਕੁੜੀ ਨਾਲ ਵਿਆਹ ਕਰਵਾਵਾਂਗਾ। ਦੋਸ਼ੀਆਂ ਨੇ ਜੋ ਜੁਰਮ ਕੀਤਾ ਹੈ ਉਹਨਾਂ ਨੂੰ ਉਸਦੀ ਸਜ਼ਾ ਜ਼ਰੂਰ ਮਿਲੇਗੀ ਅਤੇ ਦੋਸ਼ੀ ਫੜੇ ਜਾਣਗੇ। ਇਸ ਦੇ ਵਿੱਚ ਪਿੰਦਰ ਦਾ ਕੋਈ ਵੀ ਕਸੂਰ ਨਹੀਂ ਹੈ, ਮੈਂ ਪਿੰਦਰ ਨਾਲ ਹੀ ਵਿਆਹ ਕਰਵਾਵਾਂਗਾ। ਜਦੋਂ ਇਹ ਗੱਲ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗੀ ਤਾਂ ਉਹ ਬਹੁਤ ਖੁਸ਼ ਹੋਏ ਕਿ ਚਲੋ ਮੁੰਡਾ ਸਾਡੀ ਕੁੜੀ ਨਾਲ ਵਿਆਹ ਕਰਵਾਉਣ ਨੂੰ ਰਾਜ਼ੀ ਹੈ। ਪਰ ਪਿੰਦਰ ਨੇ ਪਤਾ ਨਹੀਂ ਉਸਦੇ ਮਨ ਵਿੱਚ ਕੀ ਆਇਆ ਅਤੇ ਉਸਨੇ ਲੜਕੇ ਨੂੰ ਕਿਹਾ ਕਿ ਮੈਂ ਹੁਣ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਹੈ ਕਿਉਂਕਿ ਮੇਰੇ ਨਾਲ ਜੋ ਵਾਪਰਿਆ ਹੈ ਹੋ ਸਕਦਾ ਤੁਸੀਂ ਮੈਨੂੰ ਉਸਦੇ ਬਾਅਦ ਵਿੱਚ ਤਾਨੇ ਮਾਰੋ। ਤਾਂ ਉਸ ਮੁੰਡੇ ਨੇ ਪਿੰਦਰ ਨੂੰ ਬਹੁਤ ਆਸਵਾਸ਼ਨ ਦਿੱਤਾ ਕਿ ਅਸੀਂ ਤੈਨੂੰ ਕੁਛ ਨਹੀਂ ਕਹਾਂਗੇ, ਇਸ ਵਿੱਚ ਤੇਰਾ ਕੋਈ ਵੀ ਕਸੂਰ ਨਹੀਂ ਹੈ, ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਪਰ ਪਿੰਦਰ ਦੇ ਮੰਨਣ ਵਿੱਚ ਗੱਲ ਨਹੀਂ ਸੀ ਆ ਰਹੀ। ਉਹ ਕਹਿੰਦੀ ਕਿ ਨਹੀਂ, ਮੈਂ ਹੁਣ ਤੇਰੇ ਨਾਲ ਵਿਆਹ ਕਰਵਾਉਣਾ ਹੀ ਨਹੀਂ ਹੈ। ਪਿੰਦਰ ਨੂੰ ਉਸਦੇ ਮਾਂ ਪਿਓ ਨੇ ਵੀ ਬਹੁਤ ਸਮਝਾਇਆ ਕਿ ਤੈਨੂੰ ਬਾਅਦ ਵਿੱਚ ਕੋਈ ਰਿਸ਼ਤਾ ਨਹੀਂ ਆਉਣਾ ਹੈ ਜੇਕਰ ਤੂੰ ਇਸ ਨੂੰ ਨਾ ਕਰ ਦਿੱਤੀ, ਕਿਉਂਕਿ ਜੋ ਤੇਰੇ ਨਾਲ ਹੋ ਗਿਆ ਹੈ ਉਸ ਬਾਅਦ ਤੈਨੂੰ ਕਿਸੇ ਨੇ ਵੀ ਨਹੀਂ ਅਪਣਾਉਣਾ। ਜੇ ਹੁਣ ਇਹ ਮੁੰਡਾ ਤੈਨੂੰ ਅਪਣਾ ਰਿਹਾ ਹੈ ਤਾਂ ਤੂੰ ਹੁਣ ਇਸ ਨਾਲ ਵਿਆਹ ਕਰ ਲੈ। ਪਰ ਪਿੰਦਰ ਦੇ ਮੰਨਣ ਵਿੱਚ ਇਹ ਗੱਲ ਨਹੀਂ ਸੀ ਆ ਰਹੀ, ਜਿਸ ਤੋਂ ਕਿ ਉਸਦੇ ਘਰ ਵਾਲਿਆਂ ਨੂੰ ਅਤੇ ਥਾਣੇ ਵਾਲਿਆਂ ਨੂੰ ਵੀ ਸ਼ੱਕ ਪੈ ਗਿਆ ਕਿ ਸ਼ਾਇਦ ਕੋਈ ਨਾ ਕੋਈ ਮਾਜਰਾ ਤਾਂ ਹੈ ਜਿਸ ਕਰਕੇ ਪਿੰਦਰ ਨਹੀਂ ਮੰਨ ਰਹੀ। ਫਿਰ ਪੁਲਿਸ ਵਾਲਿਆਂ ਵੱਲੋਂ ਜਦੋਂ ਜ਼ਬਰਦਸਤੀ ਆਪਣੇ ਤਰੀਕੇ ਨਾਲ ਪਿੰਦਰ ਕੋਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਪਿੰਦਰ ਨੇ ਕੁਛ ਇਹੋ ਜਿਹੇ ਖੁਲਾਸੇ ਕੀਤੇ ਜਿਸ ਨਾਲ ਕਿ ਸਾਰਾ ਹੀ ਪਿੰਡ ਹੈਰਾਨ ਹੋ ਗਿਆ ਅਤੇ ਸ਼ਰਮ ਨਾਲ ਸਿਰ ਝੁੱਕ ਗਿਆ। ਉਸਨੇ ਦੱਸਿਆ ਕਿ ਜੋ ਮੈਨੂੰ ਬਲੈਰੋ ਗੱਡੀ ਵਿੱਚ ਅਗਵਾ ਕਰਕੇ ਲੈ ਗਿਆ ਸੀ ਉਹ ਕੋਈ ਹੋਰ ਹੀ ਨਹੀਂ, ਮੇਰਾ ਆਸ਼ਿਕ ਸੀ। ਮੇਰਾ ਉਸ ਨਾਲ 2.5 ਸਾਲਾਂ ਤੋਂ ਰਿਲੇਸ਼ਨ ਚੱਲ ਰਿਹਾ ਸੀ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਅਤੇ ਘਰ ਵਾਲੇ ਇਸ ਰਿਸ਼ਤੇ ਤੋਂ ਨਹੀਂ ਸੀ ਮੰਨ ਰਹੇ, ਜਿਸ ਕਰਕੇ ਅਸੀਂ ਇਹ ਸਟੈਪ ਲਿਆ ਤਾਂ ਕਿ ਇਹ ਮੁੰਡਾ ਜਿਸ ਨਾਲ ਮੇਰਾ ਵਿਆਹ ਹੋ ਰਿਹਾ ਇਹ ਮੈਨੂੰ ਮਨ੍ਹਾ ਕਰ ਸਕੇ। ਜਿਸ ਨਾਲ ਪਿੰਦਰ ਦਾ ਵਿਆਹ ਹੋਣ ਜਾ ਰਿਹਾ ਸੀ ਅਤੇ ਉਹ ਵਿਚਾਰਾ ਕਹਿ ਰਿਹਾ ਸੀ ਕਿ ਮੈਂ ਤੇਰੇ ਨਾਲ ਚਾਹੇ ਜਿੰਨਾ ਮਰਜ਼ੀ ਗਲਤ ਹੋ ਗਿਆ ਹੈ ਪਰ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਉਸਨੇ ਜਦੋਂ ਇਹ ਗੱਲ ਸੁਣੀ ਤਾਂ ਉਸਨੂੰ ਬਹੁਤ ਠੇਸ ਪਹੁੰਚੀ ਅਤੇ ਉਸਨੇ ਥਾਣੇ ਵਿੱਚ ਖੜ੍ਹੇ ਹੀ ਪਿੰਦਰ ਦੇ ਥੱਪੜ ਜੜ ਦਿੱਤਾ ਕਿ ਜੇਕਰ ਤੈਨੂੰ ਇੰਨੀ ਪ੍ਰੋਬਲਮ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਤੇਰਾ ਖੁਦ ਉਸ ਮੁੰਡੇ ਨਾਲ ਵਿਆਹ ਕਰਵਾ ਦਿੰਦਾ, ਪਰ ਤੂੰ ਇੰਨੀ ਬੇਇੱਜ਼ਤੀ ਕਰਵਾਈ, ਸਾਡੀ ਵੀ ਬੇਇੱਜ਼ਤੀ ਕਰਵਾਈ ਹੈ, ਇਸ ਕਰਕੇ ਤੈਨੂੰ ਕਦੇ ਵੀ ਮਾਫ਼ ਨਹੀਂ ਕਰ ਸਕਦੇ। ਫਿਰ ਉਸ ਮੁੰਡੇ ਨੇ
ਹੁਣ ਇਸ ਸਮੇਂ ਕੁੜੀ ਜੇਲ੍ਹ ਦੇ ਅੰਦਰ ਹੈ ਅਤੇ ਮੁੰਡਾ ਅਜੇ ਫਰਾਰ ਹੈ ਅਤੇ ਉਸਦੀ ਭਾਲ ਜਾਰੀ ਹੈ। ਅੱਗੇ ਜੋ ਵੀ ਇਸ ਕੇਸ ਦੀ ਅਪਡੇਟ ਹੋਵੇਗੀ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ। ਪਰ ਹਮੇਸ਼ਾ ਤੁਸੀਂ ਵੀ ਸਾਵਧਾਨ ਰਹੋ ਕਿ ਕਦੇ ਵੀ ਰਿਸ਼ਤਾ ਕਰਨਾ ਹੈ ਤਾਂ ਹਮੇਸ਼ਾ ਪੁੱਛ ਪੜਤਾਲ ਕਰਕੇ ਹੀ ਕਰੋ, ਕਦੇ ਵੀ ਕਾਹਲੀ ਨਾ ਕਰੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।